वाहिगुरु जी का खालसा, वाहिगुरु जी की फतेह। तुसी देख रहे हो PBC खबरां दे बुलेटिन दे विच, मैं मनदीप सिंह तुहाडे सारयां दा स्वागत करदा। खबरां दे बुलेटिन की शुरुआत करदे हां। पहली खबर कि पंजाब दे विच मुड़ तों खालसा विहीर की शुरुआत होण जा रही है। वारिस पंजाब जथेबंदी दे मुखी भाई अमृतपाल सिंह दे वल्लों पंजाब दे विच खालसा विहीर की शुरुआत की गई सी, जिस दे विच अमृत संचार करवाया जांदा सी नौजवानां नूं। नगर कीर्तन के रूप के विहीर पंजाब दे विच थां थां पहुँचती सी, जिथे भी इस विहीर का पड़ा हुंदा सी उत्थे अमृत संचार करवाया जाता सी। पर भाई अमृतपाल सिंह की गिरफ्तारी तो बाद खालसा विहीर रुक गई, पर हुण मुड़ तों खालसा विहीर शुरू होण जा रही है। दमदमी टकसाल के वलों मुड़ तों खालसा विहीर की शुरुआत की जानी है। तुहानूं दस दईए कि दमदमी टकसाल के आगू बाबा राम सिंह के वलों खालसा विहीर का मुड़ तो आगाज़ करन दा ऐलान कर दिता गया। पहला बाबा राम सिंह जी ने 4 मई का दिन निर्धारित किया सी कि 4 मई नूं पंजाब दे विच खालसा विहीर की शुरुआत की जाएगी, पर हुण इस तरीक नूं बदल दिता गया आ। हुण पंजाब दे विच खालसा विहीर की शुरुआत 4 मई नहीं बल्कि 13 मई नूं होवेगी। पंजाब दे विच 13 मई तो श्री मुक्तसर साहिब की पवित्र धरती तो खालसा विहीर की शुरुआत होण जा रही है। इन्हां दिनां दे वक्फे पाउण दा कारण बाबा राम सिंह जी ने यह दस्सिया कि पंजाब दे विच वाढ़ी दा टाइम है और पंजाब दे विच मजदूर अते किसान भरा इस वेले खेतां दे विच व्यस्त ने, इस करके कुछ समय दे लई इस तरीक नूं अगे पाया गया है। 4 मई की बजाय 13 मई नूं हुण पंजाब दे विच मुड़ तों खालसा विहीर की शुरुआत होण जा रही है। शहीदां दी धरती, 40 मुक्तियां दी धरती श्री मुक्तसर साहिब तो खालसा विहीर की शुरुआत होवेगी। अगवाई करनगे बाबा राम सिंह दमदमी टकसाल वाले। वाहिगुरु जी का खालसा, वाहिगुरु जी की फतेह। पिछले समय विच भाई अमृतपाल सिंह जी होरां ने एक लहर चलाई सी खालसा विहीर वारस पंजाब जथेबंदी वालों। उहदे विच जो पिछले समय च होया आपां नूं पता ही है, उस खड़ोत नूं दूर करन वास्ते, क्योंकि दमदमी टकसाल दा शुरू तों कर्म धर्म गुरमुख प्रचार करना ते नशियां तों जवानी नूं बचाउणा, उहदे संबंध विच असीं 4 तरीक नूं इत्थे गुरद्वारा श्री टुट्टी गंढी श्री मुक्तसर साहिब तों विहीर क्रम करके दमदमा साहब पहुँचने का प्रोग्राम उलीकिया सी। लेकिन एक तो दिनों की थोड़ी जी घाट के कारण, एक कणक के सीजन का तूड़ी बनाने का बड़ा सीजन चल रहा है, तो सारे फैडरेशन दे जां होर जथेबंदियां नौजवानों वालों सानू एक वार वार सुझाव दिते गए कि थोड़ा जिहा हफ्ता आप लेट कर लीए तां कि जिहड़े किसानी नाल जुड़े वीर ने वो कम्मां तों वेले हो सकण। ते नाल इस विहीर दे विच जो अमृत संचार और तख्त श्री दमदमा साहिब दे 5 प्यारे जो उत्थे विहीर ने पहुँचना है, तो वड्डी पद्धर ते अमृत संचार भी उत्थे होवे, उहदे लई भी नौजवानां विच सिख संगत विच अमृत छकण की प्रेरणा दिती जा सके, ताकि वड्डी पद्धर ते अमृत दा संचार दा भी प्रोग्राम बन सके। इन्हां सारे सुझावां नूं वेखदिआं होइआं असीं इह फिर फैसला कीता है कि 13-14 दो दिन वास्ते विहीर जिहड़ी है उह इत्थों श्री मुक्तसर साहिब श्री टुट्टी गंढी साहिब तों अस्थान तों आरंभ करके 13 तरीक सनिचरवार 2023 नूं आरंभ करांगे। रस्ते विच बठिंडे थाणी हुंदिआं होइआं एक रस्ते च रात का पड़ा रखांगे, फिर 14 तरीक नूं तख्त साहिब ते पहुँच के नाल अमृत अवलाकी साडी संगत जिहड़ी होवेगी उत्थे अमृत संचार का प्रोग्राम वड्डे पद्धर ते बनाया जाएगा। इस करके फिर संगतां दे सारे वीरां दे सुझाव नूं मुख रखदिआं होइआं असीं इह प्रोग्राम थोड़ा जिहा 4 तरीक की बजाए ये 13 तरीक नूं हुण असीं इह बना रहे हैं। सिख जगत नूं सारियां तकरीबन सिख जथेबंदियां नूं श्री अकाल तख्त साहिब दे जथेदारगिआं ने हरप्रीत सिंह जी होरां नाल भी श्रोमणी गुरद्वारा प्रबंधक कमेटी, दिल्ली कमेटी, हरियाणा कमेटी और सिख संस्थावां नाल असीं शुरू तों पहलों भी जदों 4 तरीक का प्रोग्राम लिखिया सी उहदे विच भी उहनां नूं बेनती कीती सी
लेकिन हुण सारियां दे सुझा नूं वेखदिआं होइआं ते इह 13 तरीक नूं जिहड़ा प्रोग्राम कीता जा रिहा है इह कल्ला भावें दमदमी टकसाल अगे लग के कर रही है पर इह सारियां सिख संस्थावां फैडरेशनां निहंग सिंह जथेबंदियां कार सेवा वाले सारे जिन्नियां संप्रदावां ने सिंह सभावां ने श्रोमणी गुरद्वारा प्रबंधक कमेटी है जहेदर श्री अकाल तख्त साहब ने सारियां दे सहयोग नाल ये वड्डी पद्धर ते असीं ये जिहड़ी ये वहीर है ये नगर कीर्तन दे रूप श्री दमदमा साहब लैके पहुँचांगे ते भारी अमृत संचार होवेगा। खालसा जी जिहड़ा अमृतपाल दे कांड दे रूप दे विच तारपीडो कीता गया ये प्रोग्राम ਕੀ ਉਹਦੇ 'ਤੇ ਤੁਹਾਨੂੰ ਲੱਗਦਾ ਵੀ ਸਰਕਾਰ ਕਰਨ ਦੇ ਦੂਗੀ ਤੁਹਾਨੂੰ ਇਹ? ਵੇਖੋ ਅੰਮ੍ਰਿਤ ਸੰਚਾਰ ਕਰਨਾ, ਨਸ਼ਿਆਂ ਤੋਂ ਮੁਕਤ ਕਰਨਾ, ਨੌਜਵਾਨਾਂ ਨੂੰ ਬਚਾਉਣਾ ਸਾਡਾ ਇਹ ਕਰਮ ਧਰਮ ਆ ਟਕਸਾਲ ਦਾ। ਜੇ ਸਰਕਾਰ ਇਹ ਵੀ ਨਹੀਂ ਸਾਨੂੰ ਕਰਨ ਦਿੰਦੀ ਤਾਂ ਫਿਰ ਅਸੀਂ ਸਾਨੂੰ ਪਤਾ ਹੀ ਹੈ ਫਿਰ ਵੀ ਅਸੀਂ ਇਹਦੋਂ ਵੱਧ ਗੁਲਾਮੀ ਹੋਰ ਕੀ ਸਕਦੇ, ਅਸੀਂ ਆਪਦੇ ਧਰਮ ਦਾ ਪ੍ਰਚਾਰ ਵੀ ਨਹੀਂ ਕਰ ਸਕਦੇ, ਇਹ ਤਾਂ ਕੋਈ ਗੱਲ ਨਹੀਂ ਹੈਗੀ। ਅੰਮ੍ਰਿਤਪਾਲ ਸਿੰਘ ਇਹੀ ਕੁਛ ਕਰ ਰਿਹਾ ਸੀ ਨਾ ਜਿਹਨਾਂ ਨੂੰ ਰੋਕਿਆ ਗਿਆ? ਠੀਕ ਆ, ਅੰਮ੍ਰਿਤਪਾਲ ਸਿੰਘ ਕਰ ਰਿਹਾ ਸੀ ਉਹਨੂੰ ਰੋਕਿਆ ਗਿਆ, ਦਮਦਮੀ ਟਕਸਾਲ ਸ਼ੁਰੂ ਤੋਂ ਇਹੀ ਕੰਮ ਕਰਦੀ ਆਈ ਆ ਅਤੇ ਉਹ ਵੱਡੇ ਪੱਧਰ 'ਤੇ ਕਰੇਗੀ, ਇਹੋ ਜਿਹਾ ਸਮਾਂ ਆਉਂਦਾ ਮੌਕੇ ਦਾ ਪਤਾ ਲੱਗੇ। ਸਿੰਘ ਸਾਹਿਬ ਜੀ, ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਕਾਫੀ ਮਾਹੌਲ ਜਿਹੜਾ ਪੰਜਾਬ ਦਾ ਜਿਹੜਾ ਉਹ ਡਰਾਵਣਾ ਜਿਹਾ ਰਿਹਾ, ਬੜੀਆਂ ਗ੍ਰਿਫਤਾਰੀਆਂ ਹੋਈਆਂ, ਪੰਥਕ ਆਗੂਆਂ ਦੀਆਂ ਵੀ ਹੋਈਆਂ, ਤਾਂ ਮੇਰਾ ਸਵਾਲ ਹੈ ਵੀ ਜਿਹੜੀ ਤੁਸੀਂ ਖਾਲਸਾ ਵਹੀਰ ਦਾ ਇਹ ਪੜਾਅ ਸ਼ੁਰੂ ਕਰ ਰਹੇ ਹੋ, ਕੀ ਅੰਮ੍ਰਿਤਪਾਲ ਸਿੰਘ ਦੇ ਸੁਨੇਹੇ 'ਤੇ ਕਰ ਰਹੇ ਹੋ ਜਾਂ ਜਿਹਨਾਂ ਦਿਨਾਂ 'ਚ ਉਹ ਰੂਹ ਘੋਸ਼ ਰਹੇ ਕਿ ਤੁਹਾਡੇ ਨਾਲ ਕੋਈ ਮੇਲ ਹੋਇਆ ਸੀ ਜਾਂ ਤੁਹਾਡਾ ਨਿੱਜੀ ਮਤਲਬ ਸਿੰਘਾਂ ਦਾ ਹੋਇਆ ਵੀ ਆਪਾਂ ਅੱਗੇ ਤੋਰਨਾ ਚਾਹੁੰਦੇ ਹਾਂ? ਵੇਖੋ ਸਾਡਾ ਜਦੋਂ ਤੋਂ ਉਹ 18 ਤਰੀਕ ਤੋਂ ਇਹ ਦੁਕਾਨ ਤੋਂ ਵਾਪਰਿਆ 18 ਮਾਰਚ ਤੋਂ, ਸਾਡਾ ਉਹਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਹੋਇਆ, ਕੋਈ ਸਾਡੀ ਮੁਲਾਕਾਤ ਨਹੀਂ, ਕੋਈ ਸਾਡੇ ਨਾਲ ਗੱਲ ਨਹੀਂ ਹੋ ਸਕੀ ਅਤੇ ਉਹ ਅਸੀਂ ਤਾਂ ਸਮਝਦੇ ਰਹੇ ਵੀ ਉਦੋਂ ਤੋਂ ਹੀ ਫੜਿਆ ਬਾਹਰ ਚਾ ਜਿਹੜਾ 23 ਤਰੀਕ ਨੂੰ ਜੋ ਕੁਝ ਹੋਇਆ, ਚਲੋ ਇਹ ਗੁਰੂ ਜਾਣੇ ਵੀ ਕੀ ਵਾਪਰਿਆ, ਉਹ ਤਾਂ ਬਾਹਰ ਜਦੋਂ ਆਊਗਾ ਉਦੋਂ ਹੀ ਦੱਸ ਸਕਦਾ ਉਹ ਹੀ, ਪਰ ਸਾਡਾ ਉਹਦੇ ਨਾਲ ਕੋਈ ਨਹੀਂ। ਅਸੀਂ ਤਾਂ ਸ਼ੁਰੂ ਤੋਂ ਇਹ ਸਮਝਿਆ ਵੀ ਇਹ ਖੜੋਤ ਜਿਹੜੀ ਨਹੀਂ ਸੀ ਆਉਣੀ ਚਾਹੀਦੀ ਅਤੇ ਦਮਦਮੀ ਟਕਸਾਲ ਜਿਹੜੀ ਆ ਉਹ ਇਹ ਬੀੜਾ ਚੁੱਕ ਕੇ ਅਤੇ ਨੌਜਵਾਨਾਂ 'ਚ ਅੰਮ੍ਰਿਤ ਦੀ ਲਹਿਰ ਨੂੰ ਪ੍ਰਚੰਡ ਕਰਨ ਵਾਸਤੇ ਅਸੀਂ ਇਹ ਕਰ ਰਹੇ ਹਾਂ ਅਤੇ ਉਹ ਵੈਸੇ ਉਹਦੇ ਨਾਲ ਸਾਡੀ ਇਸ ਮੱਤ 'ਤੇ ਕੋਈ ਵਿਚਾਰ ਨਹੀਂ ਹੋਈ। ਇਹ ਕਿੰਨੇ ਦਿਨ ਦਾ ਹੋਊਗਾ ਜੀ ਤੁਹਾਡਾ ਪ੍ਰੋਗਰਾਮ? ਇਹ ਵੇਖੋ ਅਸੀਂ 13 ਤਰੀਕ ਨੂੰ ਸ਼ੁਰੂ ਕਰਾਂਗੇ ਇੱਥੋਂ, ਰਸਤੇ 'ਚ ਹੋ ਸਕਦਾ ਇੱਕ ਰਾਤ ਦਾ ਅਸੀਂ ਪੜਾਅ ਕਰੀਏ ਅਤੇ 14 ਨੂੰ ਐਤਵਾਰ ਨੂੰ ਉੱਥੇ ਤਖ਼ਤ ਦਮਦਮਾ ਸਾਹਿਬ ਪਹੁੰਚ ਗਏ ਤਾਂ ਕਿ ਉੱਥੇ ਐਤਵਾਰ ਨੂੰ ਅੰਮ੍ਰਿਤ ਸੰਚਾਰ ਜਿਹੜਾ ਹੁੰਦਾ ਉਹ 'ਚ ਵੱਡੀ ਪੱਧਰ 'ਤੇ ਸੰਗਤਾਂ ਅੰਮ੍ਰਿਤ ਇਲਾਕੇ 'ਤੇ ਪਹੁੰਚ ਕੇ ਅੰਮ੍ਰਿਤ ਛਕ ਸਕਣ। ਜਿਹੜੀ ਖਾਲਸਾ ਵਜ਼ੀਰ ਅੰਮ੍ਰਿਤਪਾਲ ਹੋਰਾਂ ਨੇ ਬੰਦ ਕੀਤੀ ਸੀ, ਅਸੀਂ ਬੰਨ ਸਕਦੇ ਹਾਂ ਉਹਦੇ ਹਿੱਸੇ ਦੇ ਰੂਪ 'ਚ ਹੀ ਅੱਗੇ ਨੂੰ ਜਾਏਗੀ ਜਿਹੜੀ ਤੁਸੀਂ ਆਰੰਭ ਕਰ ਰਹੇ ਹੋ? ਪਹਿਲਾਂ ਇੱਕ ਹੀ ਪੜਾਅ ਹੋਏਗਾ ਜਾਂ ਹੋਰ ਵੀ ਪੜਾਅ ਹੋਣਗੇ? ਅਸੀਂ ਜਿਹੜੀ ਸ਼ੁਰੂ ਕਰ ਰਹੇ ਹਾਂ ਵੇਖੋ ਇਹ ਅਸੀਂ ਇੱਥੋਂ ਸ਼ਨੀਚਰਵਾਰ ਆਰੰਭ ਕਰਾਂਗੇ, ਇੱਕ ਦਿਨ 'ਚ ਪਹੁੰਚਦੀ ਹੈ ਕਿ ਦੂਜੇ ਦਿਨ ਪਹੁੰਚਦੀ ਹੈ, ਕਿਉਂਕਿ ਦੁਪਹਿਰ ਨੂੰ ਅੰਮ੍ਰਿਤ ਸੰਚਾਰ ਹੁੰਦਾ ਦਮਦਮਾ ਸਾਹਿਬ ਐਤਵਾਰ ਨੂੰ, ਉਹਦੇ ਵਿੱਚ ਅਸੀਂ ਯਤਨ ਕਰਾਂਗੇ ਵੀ ਸਾਰੀ ਸੰਗਤ ਜਿਹੜੀ ਵੱਡੇ ਪੱਧਰ 'ਤੇ ਅੰਮ੍ਰਿਤ ਵੀ ਛਕਣ ਵਾਸਤੇ ਅੰਮ੍ਰਿਤ ਇਲਾਕੇ ਪਹੁੰਚ ਸਕਣ। ਲੁਧਿਆਣਾ ਦੇ ਗਿਆਸਪੁਰਾ ਤੋਂ ਬਾਅਦ ਹੁਣ ਕਪੂਰਥਲਾ ਦੇ ਪਿੰਡ ਭੋਏਲੰਗਾ ਦੇ ਵਿੱਚ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ। ਕਪੂਰਥਲਾ ਦੇ ਇਸ ਪਿੰਡ ਦੇ ਵਿੱਚ ਗੈਸ ਲੀਕ ਹੋਈ ਹੈ। ਪਿੰਡ ਦੇ ਕੋਲਡ ਸਟੋਰ ਦੇ ਵਿੱਚ ਗੈਸ ਜਿਹੜਾ ਗੈਸ ਪੈਪ ਹੈ ਉਸਦੇ ਫਟਣ ਕਰਕੇ ਗੈਸ ਲੀਕ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਗੈਸ ਪੈਪ ਫਟਣ ਕਰਕੇ ਅਮੋਨੀਆ ਗੈਸ ਲੀਕ ਹੋਈ ਹੈ ਅਤੇ ਜਿਸਦੇ ਕਰਕੇ ਪਿੰਡ ਦੇ ਵਿੱਚ ਭਗਦੜ ਮੱਚੀ ਹੈ। ਪਿੰਡ ਦੇ ਲੋਕਾਂ ਨੂੰ ਲੱਗਿਆ ਕਿ ਕਿਤੇ ਗਿਆਸਪੁਰਾ ਦੀ ਤਰ੍ਹਾਂ ਇੱਥੇ ਵੀ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ, ਇਸ ਕਰਕੇ ਪਿੰਡ ਦੇ ਲੋਕਾਂ ਨੇ ਪਿੰਡ ਵਾਲੀ ਥਾਂ ਤੋਂ ਦੂਰੀ ਬਣਾਈ। ਉਸ ਤੋਂ ਬਾਅਦ ਭਗਦੜ ਮੱਚੀ ਹੈ ਪਿੰਡ ਦੇ ਵਿੱਚ, ਪਰ ਰਾਹਤ ਦੀ ਖਬਰ ਇਹ ਰਹੀ ਹੈ ਕਿ ਕਿਸੇ ਵੀ ਵਿਅਕਤੀ ਦੇ ਹਤਾਯਤ ਹੋਣ ਦੀ ਜਾਂ ਕਿਸੇ ਵੀ ਵਿਅਕਤੀ ਦੇ ਬੇਹੋਸ਼ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ। ਪਰ ਪਹਿਲਾਂ ਗਿਆਸਪੁਰਾ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ 11 ਲੋਕਾਂ ਦੀ ਮੌਤ ਹੋ ਜਾਂਦੀ ਹੈ ਅਤੇ ਉਸੇ ਤਰ੍ਹਾਂ ਦੀ ਘਟਨਾ ਕਪੂਰਥਲਾ ਦੇ ਵਿੱਚ ਵਾਪਰਨ ਤੋਂ ਮਸਾਂ ਮਸਾਂ ਬਚੀ ਹੈ, ਕਿਉਂਕਿ ਕਪੂਰਥਲਾ ਦੇ ਪਿੰਡ ਵੀ ਭੋਏਲੰਗਾ ਦੇ ਵਿੱਚ ਕੋਲਡ ਸਟੋਰ ਦੇ ਵਿੱਚੋਂ ਗੈਸ ਪਾਈਪ ਫਟਣ ਕਰਕੇ ਗੈਸ ਪੈਂਪ ਲੀਕ ਹੋਣ ਕਰਕੇ ਅਮੋਨੀਆ ਗੈਸ ਲੀਕ ਹੋ ਗਈ ਸੀ ਜਿਸ ਕਰਕੇ ਪਿੰਡ ਦੇ ਵਿੱਚ ਭਗਦੜ ਵਰਗਾ ਮਾਹੌਲ ਬਣ ਗਿਆ। ਭਾਈ ਮੇਰਾ ਨਾਂ ਹੈਗਾ ਬਿੱਟੂ ਅਤੇ ਕੜਾਲ ਖੁਰਦ ਦਾ ਰਹਿਣ ਵਾਲਾ ਵਾ। ਇਹ ਕੋਈ 6:45 ਵਜੇ ਬਹੁਤ ਜ਼ਿਆਦਾ ਗੈਸ ਲੀਕ ਹੋ ਗਈ ਸਟੋਰ 'ਚੋਂ ਅਤੇ ਜਿਹੜੇ ਮਤਲਬ ਬੱਚੇ ਬਜ਼ੁਰਗ ਸਾਰੇ ਬਹੁਤ ਮੁਸ਼ਕਿਲ ਨਾਲ ਘਰਾਂ 'ਚੋਂ ਨਿਕਲ ਕੇ ਬਾਹਰ ਭੱਜੇ ਆ ਅਤੇ ਸਾਹ ਨਹੀਂ ਕਿਸੇ ਦਾ ਆਉਂਦਾ ਸੀ ਅਤੇ ਅੱਖਾਂ ਵੀ ਬੰਦ ਸੀਗੀਆਂ ਤਕਰੀਬਨ ਇੰਨਾ ਜ਼ਿਆਦਾ ਮੰਦਾ ਹਾਲ ਬਹੁਤ ਜ਼ਿਆਦਾ। ਤੁਸੀਂ ਕਿੱਥੇ ਆਏ ਤੁਹਾਨੂੰ? ਅਸੀਂ ਇਸ ਟਾਈਮ ਭੱਜ ਕੇ ਮਲੀਆਂ ਪਿੰਡ 'ਚ ਆਵੜੇ। ਪ੍ਰਸ਼ਾਸਨ ਲੈ ਕੇ ਆਇਆ ਜਾਂ ਆਪ ਆਏ ਹੋ? ਨਹੀਂ, ਆਪ ਹੀ ਭੱਜੇ ਹਾਂ। ਉਸ ਟਾਈਮ ਥੋੜ੍ਹਾ ਜਿਹਾ ਤੁਰ ਸਕਦਾ ਸੀ ਬੰਦਾ, ਮਤਲਬ ਕਿ ਉਹ ਤੋਂ ਬਾਅਦ 'ਚ ਤੁਰਨਾ ਫਿਰਨਾ ਮੁਸ਼ਕਿਲ ਹੋ ਗਿਆ।
ਕਿੰਨੇ ਲੋਕ ਸੀ ਪਿੰਡ ਦੇ ਕੱਲ ਤਕਰੀਬਨ 250-300 ਬੰਦਾ ਹੋਣਾ ਜਿਹੜਾ ਭੱਜ ਕੇ ਜਾਨ ਬਚਾਈ ਲੋਕਾਂ ਨੇ ਤੇ ਅੱਜ ਕੀ ਕਰਨ ਆਏ ਹੋ ਇੱਥੇ ਜੀ ਇੱਥੇ ਮੇਰਾ ਨਾਮ ਬਲਦੇਵ ਸਿੰਘ ਆ ਜੀ ਐਂਬੂਲੈਂਸ ਦਾ ਡਰਾਈਵਰ ਆ ਜੀ ਇੱਥੇ ਪਤਾ ਲੱਗਾ ਵੀ ਗੈਸ ਲੀਕ ਹੋ ਗਿਆ ਐਸਐਮਓ ਸਾਹਿਬ ਦਾ ਆਰਡਰ ਹੋਇਆ ਸੀ ਇੱਥੇ ਗੱਡੀ ਭਜਾ ਕੇ ਕੀ ਸਥਿਤੀ ਹੈ ਇੱਥੇ ਜੀ ਇੱਥੇ ਬਿਲਕੁਲ ਠੀਕ ਠਾਕ ਹੈ ਜੀ ਕੋਈ ਬੰਦਾ ਨਹੀਂ ਸਭ ਬਾਬੇ ਦੀ ਕਿਰਪਾ ਰਹੀ ਹੈ ਜੀ ਕਿੰਨੀ ਐਂਬੂਲੈਂਸ ਆਈਆਂ ਮੌਕੇ ਤੇ ਇੱਥੇ ਸਾਡੀਆਂ ਕਪੂਰਥਲਾ 3 ਆਈਆਂ ਜੀ ਸਿਵਲ ਹਸਪਤਾਲ ਕੋਈ ਵਿਅਕਤੀ ਅਨਸਰ ਦੀ ਜਾਂ ਕੁਛ ਇਹੋ ਜਿਹੀ ਗੱਲ ਹਾਲੇ ਤੱਕ ਤਾਂ ਕੋਈ ਨਹੀਂ ਮਿਲਿਆ ਜੀ ਸਭ ਠੀਕ ਠਾਕ ਹੈ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੇ ਕੀ ਘਟਨਾ ਹੋਈ ਹੈ ਪੂਰੀ ਮੇਰਾ ਨਾਮ ਬਲਰਾਪੇ ਸਿੰਘ ਹੈ ਮੈਂ ਇਹ ਪਿੰਡ ਕੜਾਲਕੋਟ ਪਿੰਡ ਦਾ ਰਹਿਣ ਵਾਲਾ ਹਾਂ ਤੇ 6:30 ਦਾ ਟਾਈਮ ਹੈ ਤੇ ਉਦੋਂ ਗੈਸ ਲੀਕ ਹੋਈ ਸੀ ਉਦੋਂ ਕੋਈ ਮਲੇ ਦਾ ਪਤਾ ਨਹੀਂ ਲੱਗਾ ਤੇ ਥੋੜੇ ਥੋੜੇ ਟਾਈਮ ਬਾਅਦ ਗੈਸ ਵਾਵਾ ਲੀਕ ਹੋ ਗਈ ਤੇ ਸਾਰੇ ਪਿੰਡ ਵਾਲੇ ਨਿਕਲ ਗਏ ਆ ਤੇ ਕੋਈ ਵੀ ਪਿੰਡ 'ਚ ਨਹੀਂ ਹੈਗਾ ਵਾ ਤੇ ਗੈਸ ਨਾਲ ਬਹੁਤ ਮਲ ਤੰਗੀ ਆ ਰਹੀ ਸਾਹ ਨਹੀਂ ਆਉਂਦਾ ਤੇ ਅੱਖਾਂ ਨੂੰ ਗੈਸ ਪੈਂਦੀ ਸੀ ਤੇ ਬਹੁਤ ਮੁਸ਼ਕਲ ਆਈ ਗੈਸ ਦੇ ਨਾਲ ਤੇ ਮੌਕੇ ਤੇ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ ਮੌਕੇ ਤੇ ਬਾਅਦ ਹੀ ਆਏ ਥੋੜਾ ਟਾਈਮ ਬਾਅਦ ਐਂਬੂਲੈਂਸਾਂ ਸ਼ਾਇਦ ਆਈਆਂ ਪਰ ਪੁਲਿਸ ਵਾਲੇ ਆਏ ਹੋਏ ਸੀ ਉਹ ਮੁੰਡੇ ਕਹਿੰਦੇ ਇੱਥੇ ਪਿੰਡ ਦੇ ਬੇਹੋਸ਼ ਹੋ ਗਏ ਆ ਪਰ ਮਤਲਬ ਪਤਾ ਨਹੀਂ ਲੱਗਦਾ ਨਾ ਕਿਉਂਕਿ ਫਿਰ ਅਸੀਂ ਅੰਦਰ ਹੀ ਕਮਰੇ 'ਚ ਬਾਹਰ ਦਾ ਕੋਈ ਪਤਾ ਨਹੀਂ ਲੱਗਦਾ ਕੌਣ ਆਇਆ ਕੋਈ ਕੌਣ ਗਿਆ ਕੋਈ ਪਤਾ ਨਹੀਂ ਲੱਗਦਾ ਸੀ ਤੇ ਕੀ ਕੋਲ ਸਟੋਰ ਦਾ ਨਾਮ ਹੈ ਤੇ ਕੀ ਘਟਨਾ ਹੋਈ ਹੈ ਜੀ ਸੁਰਜੀਤ ਕੋਲ ਸਟੋਰ ਆ ਜੀ ਮੇਰਾ ਨਾਮ ਹਰਜਿੰਦਰ ਸਿੰਘ ਇੱਕ ਉੱਤੇ ਕੰਡੈਂਸਰਾਂ ਉੱਤੇ ਵਾਲ ਲੱਗਾ ਹੁੰਦਾ ਜੀ ਉਹਦਾ ਗਲੈਂਡ ਜਿਹੜਾ ਵਾ ਅਸੀਂ ਰਹਿੰਦੇ ਥੱਲੇ ਜਿੱਦਾਂ ਉੱਪਰੋਂ ਲੀਕ ਕਰ ਗਿਆ ਉਹ ਅਸੀਂ ਵੈਕਮ ਕਰਕੇ ਆਣ ਕੇ ਤੇ ਉਹਨੂੰ ਅਸੀਂ ਕੱਸ ਕੇ ਤੇ ਬੰਦ ਕਰਤਾ ਜੀ ਕਿਹੜੀ ਗੈਸ ਲੀਕ ਹੋਈ ਇਹ ਹੁੰਦੀ ਜੀ ਅਮੋਨੀਆ ਗੈਸ ਅੱਛਾ ਜੀ ਤੇ ਕੀ ਸਥਿਤੀ ਸੀ ਉਸ ਤੋਂ ਬਾਅਦ ਇੱਥੇ ਬਸ ਨਾਰਮਲ ਆ ਜੀ ਅਸੀਂ ਤੇ ਅੰਦਰ ਹੀ ਰਹੇ ਹਾਂ ਜੀ ਉਦੋਂ ਜੇ ਨਾਰਮਲ ਕਰਕੇ ਜਿੱਦਾਂ ਨਾ ਜੀ ਹਵਾ ਦਾ ਬੁੱਲਾ ਜਾਂਦਾ ਜਿੱਧਰ ਨੂੰ ਜਾਂਦਾ ਵਾ ਉੱਧਰ ਨੂੰ ਹਵਾ ਦਾ ਜਾਂਦੀ ਆ ਤੇ ਉਹ ਗੈਸ ਲੱਗਦੀ ਜੀ ਜਿਹੜੇ ਨਹੀਂ ਕੰਮ ਕਰ ਉਹ ਕਹਿੰਦੇ ਸਾਨੂੰ ਲੱਗਦੀ ਆ ਜੀ ਕੋਈ ਅਨਹੋਣੀ ਘਟੀ ਨਹੀਂ ਜੀ ਨਹੀਂ ਕੋਈ ਕੋਈ ਵਿਅਕਤੀ ਬੇਹੋਸ਼ ਹੋਇਆ ਹੋਵੇ ਜਾਂ ਕੋਈ ਨਹੀਂ ਹੋਇਆ ਜੀ ਕੋਈ ਨਹੀਂ ਪ੍ਰਸ਼ਾਸਨ ਪਹੁੰਚਿਆ ਹਾਂਜੀ ਪ੍ਰਸ਼ਾਸਨ ਪਹੁੰਚਿਆ ਮੌਕੇ ਤੇ ਹਾਂਜੀ ਹਾਂਜੀ ਪਹੁੰਚਿਆ ਜੀ ਲੋਕ ਇਨਸਾਫ਼ ਪਾਰਟੀ ਦੇ ਆਗੂ ਸਿਮਰਨਜੀਤ ਸਿੰਘ ਬੈਂਸ ਨੇ ਬੀਜੇਪੀ ਦੇ ਨਾਲ ਹੱਥ ਮਿਲਾ ਲਿਆ ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਸਿਮਰਨਜੀਤ ਸਿੰਘ ਬੈਂਸ ਨੇ ਇਹ ਐਲਾਨ ਕੀਤਾ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਕਿ ਉਹ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਬੀਜੇਪੀ ਨੂੰ ਸਮਰਥਨ ਦੇਣ ਜਾ ਰਹੇ ਨੇ ਬੀਜੇਪੀ ਦੇ ਜਿਹੜੇ ਆਗੂ ਚੋਣ ਮੈਦਾਨ ਦੇ ਵਿੱਚ ਨੇ ਇੰਦਰ ਇਕਬਾਲ ਸਿੰਘ ਉਹਨਾਂ ਨੂੰ ਸਿਮਰਨਜੀਤ ਸਿੰਘ ਬੈਂਸ ਨੇ ਆਪਣਾ ਸਮਰਥਨ ਦਿੱਤਾ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਕਿਸਾਨੀ ਅੰਦੋਲਨ ਤੋਂ ਪਹਿਲਾਂ ਜਿਹੜੇ ਸਿਮਰਨਜੀਤ ਸਿੰਘ ਬੈਂਸ ਸਨ ਉਹ ਬੀਜੇਪੀ ਦੇ ਧੁਰ ਵਿਰੋਧੀ ਨਜ਼ਰ ਆਉਂਦੇ ਸਨ ਅਤੇ ਬੀਜੇਪੀ ਨੂੰ ਕਿਸਾਨ ਵਿਰੋਧੀ ਸਮਾਜ ਵਿਰੋਧੀ ਲੋਕ ਵਿਰੋਧੀ ਵਪਾਰ ਵਿਰੋਧੀ ਪਾਰਟੀ ਦੱਸਦੇ ਸਨ ਪਰ ਹੁਣ ਉਹਨਾਂ ਦੇ ਤੇਵਰ ਬਦਲ ਗਏ ਨੇ ਸਿਮਰਨਜੀਤ ਸਿੰਘ ਬੈਂਸ ਨੇ ਕਿਹਾ ਕਿ ਉਹ ਪ੍ਰਧਾਨ ਮੰਤਰੀ ਦੇ ਕੰਮਾਂ ਤੋਂ ਖੁਸ਼ ਹੋ ਕੇ ਬੀਜੇਪੀ ਜੁਆਇਨ ਕਰ ਰਹੇ ਨੇ ਅਤੇ ਸਾਹਿਬਜ਼ਾਦਿਆਂ ਦੇ ਲਈ ਕੀਤੇ ਗਏ ਉਪਰਾਲੇ ਕਰਕੇ ਉਹਨਾਂ ਨੇ ਬੀਜੇਪੀ ਨੂੰ ਜੁਆਇਨ ਕੀਤਾ ਉਹਨਾਂ ਨੇ ਕਿਹਾ ਕਿ ਬੀਜੇਪੀ ਤੋਂ ਅੱਜ ਹਰ ਵਰਗ ਖੁਸ਼ ਹੈ ਅਤੇ ਪੰਜਾਬ ਦਾ ਵਪਾਰੀ ਅਤੇ ਕਿਸਾਨ ਹਰ ਵਰਗ ਚਾਹੁੰਦਾ ਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇ ਇਸ ਕਰਕੇ ਉਹ ਬੀਜੇਪੀ ਨੂੰ ਸਮਰਥਨ ਦੇ ਰਹੇ ਨੇ ਕੁਝ ਸਮੇਂ ਦੇ ਵਿੱਚ ਹੀ ਸਿਮਰਨਜੀਤ ਸਿੰਘ ਬੈਂਸ ਦੇ ਤੇਵਰ ਬਦਲੇ ਨੇ ਪਹਿਲਾਂ ਬੀਜੇਪੀ ਦਾ ਵਿਰੋਧ ਕਰਦੇ ਸਨ ਅਤੇ ਹੁਣ ਬੀਜੇਪੀ ਨੂੰ ਹਮਾਇਤ ਦੇ ਰਹੇ ਨੇ ਪੰਜਾਬ ਦੇ ਅੰਦਰ ਜਵਾਨੀ ਤੇ ਕਿਸਾਨੀ ਦਾ ਹਾਲ ਕੈਸਾ ਮੇਰੇ ਤੋਂ ਵੱਧ ਜਾਣਕਾਰੀ ਤੁਹਾਡੇ ਕੋਲ ਚਿੱਟੇ ਦਾ ਪ੍ਰਚਲਨ ਨੌਜਵਾਨਾਂ ਦੀਆਂ ਮੌਤਾਂ ਰੋਕਿਆ ਕਿਵੇਂ ਜਾ ਸਕਦਾ ਵੋਟਾਂ ਲੈਣ ਵਾਸਤੇ ਵੱਡੇ ਵੱਡੇ ਸ਼ਗੂਫੇ ਵੱਡੀਆਂ ਵੱਡੀਆਂ ਅਸੀਂ ਗੱਲਾਂ ਕਰ ਲਈਏ ਤੇ ਵੋਟਾਂ ਤੋਂ ਬਾਅਦ ਸਾਰਾ ਕੁਛ ਉਹ ਹੀ ਹੋਵੇ ਸੋ ਮੇਰਾ ਸੁਝਾਅ ਪੰਜਾਬ ਦੇ ਅੰਦਰ ਫਸਲੀ ਵਿਭਿੰਨਤਾ ਵਾਸਤੇ ਕਿਸਾਨ ਤੇ ਜਵਾਨ ਨੂੰ ਬਚਾਉਣ ਵਾਸਤੇ ਜ਼ਮੀਨ ਦੇ ਥੱਲੇ ਜਿਹੜਾ ਡਾਰਕ ਜ਼ੋਨ ਸਾਡਾ ਪੰਜਾਬ ਬਣਨ ਜਾ ਰਿਹਾ ਆਉਣ ਵਾਲੀ ਨਸਲ ਨੂੰ ਬਚਾਉਣ ਵਾਸਤੇ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਜਿਹੜੀ ਕੇਂਦਰ ਸਰਕਾਰ ਨੇ ਮਨਜ਼ੂਰੀ ਦੇਣੀ ਹੈ ਤੇ 1964 ਤੋਂ ਪਹਿਲਾਂ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਹੁੰਦੀ ਰਹੀ ਹੈ ਤੇ ਅੱਜ ਤਾਂ ਅਸੀਂ ਝੋਨੇ ਦੇ ਚੱਕਰ ਜੇ ਪੈ ਗਏ ਸਿੰਥੈਟਿਕ ਡਰੱਗਸ ਆ ਗਏ ਪੰਜਾਬ ਦੇ ਅੰਦਰ ਬੇਤਹਾਸ਼ਾ ਨੌਜਵਾਨ ਉਸ ਡਰੱਗ ਦੀ ਭੇਟ ਚੜ੍ਹ ਰਹੇ ਆ ਇੱਕ ਪੰਥ ਦੋ ਕਾਜ ਫਸਲੀ ਵਿਭਿੰਨਤਾ ਵੀ ਪੂਰੀ ਹੁੰਦੀ ਆ ਧਰਤੀ ਜ਼ਮੀਨ ਦੇ ਥੱਲੜਾ ਪਾਣੀ ਵੀ ਬਚਦਾ ਤੇ ਨਾਲ ਦੀ ਨਾਲ ਕਿਸਾਨ ਦੀ ਆਰਥਿਕਤਾ ਵੀ ਮਜ਼ਬੂਤ ਹੁੰਦੀ ਤੇ ਸਿੰਥੈਟਿਕ ਨਸ਼ਿਆਂ ਤੋਂ ਵੀ ਪੰਜਾਬ ਦੇ ਨੌਜਵਾਨ ਨੂੰ ਬਚਾਇਆ ਜਾ ਸਕਦਾ ਸੋ ਦੂਸਰਾ ਮੇਰਾ ਸੁਝਾਅ ਇਹ ਨਾ ਸਮਝ ਲਓ ਕੋਈ ਕੰਡੀਸ਼ਨ ਹੈ ਸੁਝਾਅ ਆ ਮੇਰੇ ਪੰਜਾਬ ਦੀ ਬਿਹਤਰੀ ਵਾਸਤੇ ਦੂਸਰਾ ਸੁਝਾਅ ਹੈਗਾ ਆਪਾਂ ਖਬਰਾਂ ਪੜ੍ਹਦੇ ਹਾਂ ਪਾਕਿਸਤਾਨ ਦੀਆਂ ਪਾਕਿਸਤਾਨ ਦਾ ਆਵਾਮ ਅੱਜ ਮੋਦੀ ਸਾਹਿਬ ਦੀ ਤਾਰੀਫ਼ ਤੇ ਪ੍ਰਸ਼ੰਸਾ ਕਰ ਰਿਹਾ ਕੰਮ ਦੀ ਪ੍ਰਸ਼ੰਸਾ ਹੋ ਰਹੀ ਆ
मैं फिर कहूंगा कि उन्होंने कर्म की प्रशंसा दुश्मन देश के वासी कर रहे हैं जिथे आटे की थैली पिछे एक दूसरे के कतल किए जा रहे हैं आटे की थैली पिछे तो पंजाब दे विच कणक चूहे खा रहे हैं। तो जे पंजाब लुधियाना जिहड़ा इंडस्ट्री की हब आ जिथे साइकल ते सिविंग मशीन एक्सपैलर पार्ट ते जे ए पाकिस्तान नू जाना ते वाया दुबई हो के जाता है। सो मेरा सुझाव यह हैगा कि पंजाब दे इंडस्ट्रियलिस्ट की व्यापारी की ते किसान की आर्थिकता नू मजबूत करन वास्ते पाकिस्तान दे नाल व्यापारक संबंध मजबूत करने चाहिए है। मनुखता का भला उत्थे भुखमरी पई हुई है, उस भुखमरी नू भी दूर किया जा सकता ते पंजाब दे किसान इंडस्ट्रियलिस्ट ते व्यापारी की आर्थिकता भी मजबूत हो सकती है। और तीसरा सुझाव, तीसरा मेरा सुजेशन, पोस्ट मैट्रिक स्कॉलरशिप फॉर शेड्यूल्ड कास्ट। कदे धर्मसोत साहब आ गए वड्डियां पंडा बन के घर नू लै गए, कदे कोई नौकरशाह आईएएस आ गया तो उन्हें दलतों के केंद्र वालों आए हुए रुपये के उत्ते जिहड़े पोस्ट मैट्रिक स्कॉलरशिप लैन वाले दलित विद्यार्थी है। मैं जलंधर दे विच आया बहुत बारी डीसी दफ्तर दे बाहर धरने के उत्ते बैठे है, एसडीएम दफ्तर के बाहर धरने के उत्ते बैठे है, सिर्फ तो सिर्फ वजीफे की रकम अपने संबंधित कॉलेज या यूनीवर्सिटी के पहुँचती करने वास्ते। वो किस तरीके अपनी पढ़ाई करेंगे, फोकस एजुकेशन स्टडी किवें करेंगे। सो मेरा सुझाव कि जिहड़ा पोस्ट मैट्रिक स्कॉलरशिप स्कीम हैगी पारदर्शिता ते पुराने तरीके दे विच तब्दीली वो सीधी स्टूडेंट के खाते दे विच तां कि राह दीआं चोर मोरियां जिहड़ियां वह बंद हो सकन। दलित दलित जिहदा बच्चा इंटैलीजेंट आ पर अफसोस कि उहदे माँ बाप कोल यूनीवर्सिटी ते कॉलेज की फीस भरन वास्ते पैसे नहीं, ते आम कॉलेज ते यूनिवर्सिटी वाले कह दिंदे भाई जिहड़ी सरकारी स्कॉलरशिप वजीफा स्कीम है उहदे तो पैसे पता नहीं आने कि नहीं आने, तू पहला पैसे लैके आ जे वह आ गए तैनू वापस कर देंगे। सो इंटैलीजेंट दलित बच्चों का भविख दा दे उत्ते ये मेरे जिहड़े तीन सुझाव सारी बीजेपी की सीनियर लीडरशिप रूपानी साहब होरी बैठे आ ये सुझाव पंजाब की बेहतरी वास्ते। जलंधर दे विच जिमनी चोणां दे दौरान प्रचार करन पुज्जे पंजाब दे सिक्ख्या मंत्री हरजोत महस ने एक प्रैस कॉन्फ्रेंस कीती आ ते प्रैस कॉन्फ्रेंस करके पंजाब दे विच आम आदमी पार्टी दी सरकार दे एक साल दे कार्यकाल दे दौरान सिक्ख्या दे विच वड्डे बदलाव होण दे दावे पेश कीते ने। हरजोत महस ने कहा है कि हुण तक दीआं किसी भी सरकारां ने इन्ना काम नहीं किया जिन्ना कि आम आदमी पार्टी दी सरकार ने एक साल दे विच कर दिखाया। उन्हां ने कहा है कि सिक्ख्या दे पद्धर दे विच सिक्ख्या नूं लै के असी म्यारी बदलाव किए ने, वड्डे बदलाव असी सिक्ख्या दे पद्धर दे विच कीते ने जो हुण तक दीआं सरकारां नहीं कर सकियां। इन्हां दे चलदिआं उन्होंने ये भी कहा कि असी हुण तक दीआं सरकारां नूं चैलेंज करदे आं, जेकर उन्होंने हुण तक साढ़े जिन्ना काम करके दिखाया तो साडा चैलेंज कबूल कर सकते हैं। प्रैस कॉन्फ्रेंस के दौरान उन्होंने कहा यह ऐलान किया कि असी आने वाले समय के 13,000 अध्यापकों को पक्के करांगे। जिहड़े 13,000 अध्यापक पंजाब के सरकारी स्कूलों के कच्चे तौर पर काम कर रहे हैं उन्होंने पक्के करन दा ऐलान किया। इस दे नाल नाल एक वड्डा ऐलान उन्होंने ये भी किया कि सरकारी स्कूलों के खाली पईआं असामियां नूं पूर्ण रूप दे विच भरिया जाएगा। हर स्कूल दे विच ए गल यकीनी बनाई जाएगी कि जिथे वो अध्यापकों दीआं जिन्नियां भी असामियां ने 100% उन्हां असामियां नूं भरिया जाए। इस दे नाल नाल उन्होंने इस प्रैस कॉन्फ्रेंस दे विच होर की कुछ दावे किए ने तुहाडे नाल सांझे करदे आं। अज पहले साल दे विच ही असीं दिन रात मेहनत करके ते ओह तत्थ साडे सामने पेश करन लगे हैं जिसनूं सारे आप सब मीडिया दे साथियों नूं मैं जिथे भी जांदा मैं हमेशा ये बेनती करदा वेरीफाई कर लियो, क्योंकि ये नहीं कि असी झूठ बोल, इस करके जे बाई चांस फिर भी कितने कमी लभ गई होवे तो सानू दसो असी उसनू भी सुधारांगे। पंजाब दे सिक्ख्या दे इतिहास दे विच पहली बारी होया जी, इस गल तुसी वेरीफाई कर सकते हो कि पंजाब दे सरकारी स्कूलों दे विच किताबा टाइम ते पहुंचिया, बल्कि 80% स्कूलों दे विच तां 31 मार्च तो पहला पहुंच चुकिया सी। एज ऑफ डेट साडियां 98% किताबां ऑलरेडी स्कूलों पहुँच चुकियां, कितने कोई टाइटल च कितने कोई मिसप्रिंट कितने कोई वो है वो भी ट्रांजैक्शन च। ये गल पता किवें लगी जो मैं पिछले साल स्कूलों च गया, इसी करके स्कूलों जाना बहुत जरूरी है। मैं जाके देखिया
ਤਾਂ ਟੀਚਰਸ ਨੇ ਮੈਨੂੰ ਦੱਸਿਆ ਕਿ ਅਕਤੂਬਰ ਨਵੰਬਰ ਤੱਕ ਕਿਤਾਬਾਂ ਹੀ ਨਹੀਂ ਆਉਂਦੀਆਂ, ਫੋਟੋ ਸਟੇਟਾਂ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਆ। ਪਹਿਲੇ ਸਾਲ ਦੀ ਉਪਲਬਧੀ ਹੈ ਜੀ ਸਾਡੀ। ਇਸ ਦੇ ਨਾਲ ਹੀ ਯੂਨੀਫਾਰਮਸ, ਯੂਨੀਫਾਰਮਸ ਦਾ ਪੈਸਾ ਸਤੰਬਰ ਅਕਤੂਬਰ ਤੱਕ ਨਹੀਂ ਜਾਂਦਾ ਸੀਗਾ, ਪਰ ਮਾਨ ਸਾਹਿਬ ਦੀ ਸਰਕਾਰ ਨੇ 15 ਦਿਨ ਪਹਿਲਾਂ ਯੂਨੀਫਾਰਮਸ ਦਾ ਪੈਸਾ ਸਾਰਾ ਰਿਲੀਜ਼ ਕਰ ਦਿੱਤਾ, ਜਿੰਨਿਆਂ ਤੱਕ ਪਹੁੰਚ ਚੁੱਕਿਆ ਅਤੇ ਹੁਣ ਸਕੂਲਾਂ ਤੱਕ ਵੀ ਪਹੁੰਚ ਚੁੱਕਿਆ। ਹਜੇ ਦਾਖਲੇ ਜਾਰੀ ਨੇ, ਪਰ ਉਸ ਤੋਂ ਪਹਿਲਾਂ ਯੂਨੀਫਾਰਮਸ ਵੀ ਪਹੁੰਚ ਚੁੱਕੀਆਂ। ਇਹ ਸਰਕਾਰੀ ਸਕੂਲਾਂ ਦੀ ਬਦਲਦੀ ਹੋਈ ਤਸਵੀਰ ਹੈ। ਇਸ ਦਾ ਅਸਰ ਇਹ ਹੋਇਆ ਕਿ ਸਾਡੇ ਦਾਖਲੇ ਇਸ ਵਾਰੀ ਉਹਦੇ ਵਿੱਚ ਰਿਕਾਰਡ ਵਾਧਾ ਹੋਇਆ। ਪਿਛਲੇ ਸਾਲ ਮੈਨੂੰ ਯਾਦ ਹੈ, ਤੁਸੀਂ ਟਵੀਟ ਕੱਢ ਕੇ ਦੇਖ ਲਿਓ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਤਾਂ ਖੁੱਲ੍ਹਾ ਚੈਲੇਂਜ ਹੈ ਮੇਰਾ, ਕੋਈ ਇੱਕ ਟਵੀਟ ਸੁਖਬੀਰ ਬਾਦਲ ਦਾ, ਹਰਸਿਮਰਤ ਕੌਰ ਬਾਦਲ ਦਾ, ਰਾਜਾ ਵੜਿੰਗ ਦਾ, ਪ੍ਰਗਟ ਸਿੰਘ ਦਾ, ਕਿਸੇ ਦਾ ਦਿਖਾ ਦਿਓ ਸਿੱਖਿਆ ਦੇ ਉੱਤੇ। ਕਦੀ ਨਹੀਂ ਕੀਤਾ, ਕਦੀ ਸਰਕਾਰੀ ਸਕੂਲ ਦੀ ਗੱਲ ਹੀ ਨਹੀਂ ਕੀਤੀ। ਓਪਨ ਚੈਲੇਂਜ ਹੈ, ਕਿਸੇ ਹੋਰ ਵਿਰੋਧੀ ਪਾਰਟੀ ਦੇ ਲੀਡਰ ਦਾ ਕੋਈ ਟਵੀਟ 2022 ਤੋਂ ਪਹਿਲਾਂ ਸਿੱਖਿਆ 'ਤੇ ਦਿਖਾ ਦਿਓ। ਨਹੀਂ, ਜਦੋਂ ਮੌਕਾ ਸੀ ਕੰਮ ਨਹੀਂ ਕੀਤਾ, ਅਤੇ ਜਦੋਂ ਸਾਡੀ ਵਾਰੀ ਆਈ, ਚੰਗੀ ਗੱਲ ਹੈ, ਜੇ ਕਿਤੇ ਕੋਈ ਕਮੀ ਹੈ ਕਰਨ ਟਵੀਟ ਪਰ ਘੱਟੋ ਘੱਟ ਸਿੱਖਿਆ ਦੀ ਗੱਲ ਕਰਨੀ ਤਾਂ ਸ਼ੁਰੂ ਕੀਤੀ, ਆਪਣੀ ਵਾਰੀ ਤਾਂ ਕਦੀ ਪਰਵਾਹ ਹੀ ਨਹੀਂ ਕੀਤੀ। ਪ੍ਰਗਟ ਸਿੰਘ ਜੀ ਨੇ, ਮੈਨੂੰ ਯਾਦ ਹੈ ਪਿਛਲੇ ਸਾਲ ਜਦੋਂ ਅੰਕੜੇ ਆਏ ਤਾਂ ਟਵੀਟ ਕੀਤਾ ਕਿ ਜੀ -7% ਬੱਚੇ ਘੱਟ ਗਏ, ਅਤੇ ਮੈਂ ਉਸਦਾ ਜਵਾਬ ਦਿੱਤਾ ਸੀ, ਮੈਂ ਕਿਹਾ ਜਨਾਬ ਜਦੋਂ ਇਹ ਬੱਚਿਆਂ ਦੀ ਦਾਖਲੇ ਦੀ ਜ਼ਿੰਮੇਦਾਰੀ ਸੀ ਨਾ, ਤਾਂ ਉਦੋਂ ਪੰਜਾਬ ਦੇ ਸਿੱਖਿਆ ਮੰਤਰੀ ਤੁਸੀਂ ਸੀ। ਸਾਡੀ ਤਾਂ ਸਰਕਾਰ ਬਣੀ ਅਪ੍ਰੈਲ ਮਾਰਚ ਦੇ ਵਿੱਚ, ਅਤੇ ਅਪ੍ਰੈਲ ਤੱਕ ਤਾਂ ਦਾਖਲੇ ਹੋ ਜਾਂਦੇ ਆ। ਕਿਉਂਕਿ ਜਦੋਂ ਵੀ ਤੁਸੀਂ ਸਿਸਟਮ ਨੂੰ ਸਹੀ ਕਰਨਾ ਤਾਂ ਤੁਹਾਨੂੰ 3-4 ਮਹੀਨੇ ਪਹਿਲਾਂ ਲੱਗਦੇ ਆ। ਅਸੀਂ ਜਿੱਥੇ ਪਹੁੰਚੇ ਹਾਂ, ਅਸੀਂ ਨਵੰਬਰ ਤੋਂ ਤਿਆਰੀ ਕਰਕੇ ਪਹੁੰਚੇ ਹਾਂ, ਤੁਸੀਂ ਕੋਈ ਕੰਮ ਹੀ ਨਹੀਂ ਕੀਤਾ। ਤੁਹਾਡਾ ਰਿਪੋਰਟ ਕਾਰਡ ਹੈ -7%, ਤੁਸੀਂ ਪੰਜਾਬ ਦੇ ਸਕੂਲਾਂ ਦੇ ਵਿੱਚੋਂ 2 ਲੱਖ ਬੱਚਾ ਘਟਾ ਦਿੱਤਾ, -7%। ਅੱਜ ਐਡਮਿਸ਼ਨ ਜਾਰੀ ਹੈ ਜੀ, ਅਤੇ ਮੈਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਸਿਰਫ ਪ੍ਰਾਇਮਰੀ ਕੁਲੇ ਸੈਕੰਡਰੀ ਦੇ ਵਿੱਚ 11ਵੀਂ 12ਵੀਂ, ਹਜੇ ਸਿਰਫ 8ਵੀਂ ਦਾ ਰਿਜ਼ਲਟ ਆਇਆ, 10ਵੀਂ ਦਾ ਆਊਗਾ, ਫਿਰ 12ਵੀਂ ਦਾ ਆਊਗਾ, ਫਿਰ ਉਸ ਤੋਂ 11ਵੀਂ 'ਚ ਦਾਖਲੇ ਹੋਣਗੇ, ਉਹ ਅਲੱਗ 30 ਮਈ ਤੱਕ ਚੱਲਦਾ ਰਹੂਗਾ। ਪਰ ਐਜ਼ ਆਫ ਡੇਟ ਅੱਜ 1 ਮਈ ਨੂੰ ਅਸੀਂ ਪ੍ਰਾਇਮਰੀ ਦੇ ਵਿੱਚ 75,000 ਬੱਚੇ ਜਿਹੜੇ ਆ ਵੱਧ ਚੁੱਕੇ ਨੇ, ਇਟ ਇਜ਼ ਅ ਇਨਕਰੀਜ਼ ਆਫ 6%, ਅਤੇ ਹਜੇ ਜਾਰੀ ਆ, ਹਜੇ ਅਪਡੇਸ਼ਨ ਜਾਰੀ ਹੈ, ਸਾਡੇ ਸਰਵਰ ਪੁਰਾਣੇ ਆ, ਅਪਡੇਸ਼ਨ ਜਾਰੀ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੌਲੇ ਮਹੱਲੇ ਮੌਕੇ NRI ਨਿਹੰਗ ਸਿੰਘ ਪ੍ਰਦੀਪ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਨਾਮਜ਼ਦ ਕੀਤੇ ਹੋਏ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਏ ਗਏ ਹੌਲੇ ਮਹੱਲੇ ਦੇ ਵਿੱਚ NRI ਪ੍ਰਦੀਪ ਸਿੰਘ ਨਿਹੰਗ ਸਿੰਘ ਦਾ ਕਤਲ ਹੋ ਜਾਂਦਾ, ਇੱਕ ਝਗੜਾ ਹੁੰਦਾ ਜਿਸ ਦੇ ਵਿੱਚ NRI ਨਿਹੰਗ ਸਿੰਘ ਪ੍ਰਦੀਪ ਸਿੰਘ ਦਾ ਕਤਲ ਹੋ ਜਾਂਦਾ। ਪ੍ਰਦੀਪ ਸਿੰਘ ਪੰਜਾਬ ਦੇ ਗੁਰਦਾਸਪੁਰ ਦੇ ਪਿੰਡ ਗਾਜੀਕੋਟ ਦਾ ਰਹਿਣ ਵਾਲਾ ਸੀ ਅਤੇ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਸੀ ਅਤੇ ਕੈਨੇਡਾ ਦਾ ਪੱਕਾ ਵਸਨੀਕ ਸੀ, ਜਿਸਦਾ ਕਤਲ ਹੌਲੇ ਮਹੱਲੇ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਹੋ ਜਾਂਦਾ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਵੱਡਾ ਵਿਵਾਦ ਵੀ ਖੜ੍ਹਾ ਹੁੰਦਾ। ਪਰ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਸਤਵੀਰ ਸਿੰਘ ਉਰਫ ਲਾਡੀ ਨਾਂ ਦੇ ਵਿਅਕਤੀ ਨੂੰ ਨਾਮਜ਼ਦ ਕੀਤਾ ਸੀ। ਸਤਵੀਰ ਸਿੰਘ ਉਰਫ ਲਾਡੀ ਪੁੱਤਰ ਨਿਰੰਜਨ ਸਿੰਘ ਪਿੰਡ ਨਲਹੋਟੀ ਦਾ ਰਹਿਣ ਵਾਲਾ, ਥਾਣਾ ਨੂਰਪੁਰ ਬੇਦੀ ਦੇ ਅਧੀਨ ਪਿੰਡ ਪੈਂਦਾ ਨਲਹੋਟੀ, ਜਿੱਥੋਂ ਦਾ ਰਹਿਣ ਵਾਲਾ ਸਤਵੀਰ ਸਿੰਘ ਉਰਫ ਲਾਡੀ। ਅਤੇ ਤੁਹਾਨੂੰ ਇਹ ਵੀ ਦੱਸਣਯੋਗ ਹੈ ਕਿ ਸਤਵੀਰ ਸਿੰਘ ਉਰਫ ਲਾਡੀ ਵੀ ਇਸ ਲੜਾਈ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਸੀ ਅਤੇ ਉਸੇ ਦਿਨ ਤੋਂ PGI ਦੇ ਵਿੱਚ ਉਸਦਾ ਇਲਾਜ ਚੱਲ ਰਿਹਾ ਸੀ। ਅਤੇ ਉੱਥੇ ਹੀ ਹੁਣ ਸਤਵੀਰ ਸਿੰਘ ਦੇ ਪਰਿਵਾਰ ਨੇ ਪੰਜਾਬ ਪੁਲਿਸ ਦੇ ਉੱਤੇ ਇਹ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਪੁੱਤ ਨੂੰ ਗਲਤ ਇਸ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਜਦਕਿ ਨਿਹੰਗ ਸਿੰਘ ਪ੍ਰਦੀਪ ਸਿੰਘ ਦੇ ਨਾਲ ਹੋਏ ਲੜਾਈ ਝਗੜੇ ਦੇ ਵਿੱਚ ਪਹਿਲ ਨਿਹੰਗ ਸਿੰਘ ਨੇ ਕੀਤੀ ਸੀ ਅਤੇ ਸਾਡੇ ਪੁੱਤ ਦਾ ਹੱਥ ਵੱਢ ਦਿੱਤਾ ਸੀ, ਜਿਸ ਤੋਂ ਬਾਅਦ ਸਤਵੀਰ ਸਿੰਘ ਲਗਾਤਾਰ PGI ਦੇ ਵਿੱਚ ਇਲਾਜ ਚੱਲ ਰਿਹਾ। ਸਤਵੀਰ ਸਿੰਘ ਦੇ ਪਰਿਵਾਰ ਨੇ ਇਹ ਵੀ ਸਵਾਲ ਖੜ੍ਹਾ ਕੀਤਾ ਕਿ ਜੇਕਰ ਸਾਡੇ ਬੱਚੇ ਨੇ ਪ੍ਰਦੀਪ ਸਿੰਘ ਦਾ ਕਤਲ ਕੀਤਾ ਤਾਂ ਵੱਢੇ ਹੋਏ ਹੱਥ ਦੇ ਨਾਲ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ। ਤਾਂ ਪੰਜਾਬ ਪੁਲਿਸ ਦੀ ਕਾਰਵਾਈ ਵੀ ਇੱਥੇ ਸ਼ੱਕ ਦੇ ਘੇਰੇ ਦੇ ਵਿੱਚ, ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਕਿ ਜੇਕਰ ਸਤਵੀਰ ਸਿੰਘ ਦਾ ਹੱਥ ਵੱਢ ਦਿੱਤਾ ਗਿਆ ਸੀ, ਜੇਕਰ ਉਹ PGI ਦੇ ਵਿੱਚ ਹੁਣ ਤੱਕ ਆਪਣੇ ਹੱਥ ਦਾ ਇਲਾਜ ਕਰਵਾ ਰਿਹਾ ਸੀ ਤਾਂ ਉਹ ਨਿਹੰਗ ਸਿੰਘ ਪ੍ਰਦੀਪ ਸਿੰਘ ਦਾ ਕਤਲ ਕਿਵੇਂ ਕਰਦਾ ਹੈ। ਅਤੇ ਇਹ ਵੀ ਸਵਾਲ ਹੈ ਕਿ ਕੀ ਨਿਹੰਗ ਸਿੰਘ ਪ੍ਰਦੀਪ ਸਿੰਘ ਦਾ ਕਤਲ ਕਿਸੇ ਹੋਰ ਨੇ ਤਾਂ ਨਹੀਂ ਕੀਤਾ, ਦੋਸ਼ੀ ਕਿਤੇ ਬਾਹਰ ਖੁੱਲ੍ਹਾ ਤਾਂ ਨਹੀਂ ਘੁੰਮ ਰਿਹਾ। ਕਈ ਸਵਾਲ ਪੰਜਾਬ ਪੁਲਿਸ ਦੇ ਅੱਗੇ ਨੇ, ਪਰ ਫਿਲਹਾਲ ਪੰਜਾਬ ਪੁਲਿਸ ਨੇ ਸਤਵੀਰ ਸਿੰਘ ਨੂੰ
गिरफ्तार करके अनंतपुर साहब अदालत दे विच पेश कीता। सतवीर सिंह दा हुण तक पी जी आई दे विच इलाज चल रहा सी अते जदों ही उस नूं हस्पताल दे विचों छुट्टी मिली है तां उस नूं रोपड़ पुलिस दे वल्लों गिरफ्तार करके अदालत दे विच पेश कर दिता गया। ब्रिटेन दे किंग चार्लस तीजा जिन्हां दी ताजपोशी होण जा रही है, पर ताजपोशी दे नाल नाल किंग चार्लस दीआं मुश्किलां वध सकदीआं ने। किंग चार्लस नूं न्यूजीलैंड दे वल्लों इक चुनौती आई है। न्यूजीलैंड के प्रधानमंत्री क्रिस हिपस्किन ने एक बयान दिता है जिस दे विच उन्होंने कहा है कि वह न्यूजीलैंड नूं गणराज बनाउण दा समर्थन करते हैं। क्रिस हिपस्किन का यह बयान भी उदों आया जदों वह किंग चार्लस की ताजपोशी दे विच शामिल होने दे लई रवाना हो रहे सन। उन्होंने कहा है न्यूजीलैंड के प्रधानमंत्री दे वल्लों यह बयान आया है कि वह न्यूजीलैंड नूं पूर्ण गणराज बनाउण दा समर्थन करते हैं। समय दे नाल न्यूजीलैंड एक पूरी तरह सुतंत्र देश बन जाएगा अते दुनिया दी पैर दे विच दुनिया दे सामने अपने पैरां दे उत्ते खड़ा होवेगा। यह बयान आया न्यूजीलैंड दे प्रधानमंत्री क्रिस हिपस्किन दा, जिस तों बाद किंग चार्लस दीआं चुनौतियां वधदीआं होईआं नज़र आ सकदीआं ने। न्यूजीलैंड एक साबका ब्रिटिश कलोनी है पर एक स्वै शासित देश भी है, पर ब्रिटेन दे राजे न्यूजीलैंड दे विच कई अधिकारिक अहुदिआं दे उत्ते हुंदे ने। तुहानूं दस दईए कि किंग चार्लस राज दे मुखी दे वजों अते राजे दे रूप दे विच वड्डे पद्धर दे उत्ते रस्मी भूमिका निभाउंदे ने अते पर हुण उहनां दी इह रस्मी भूमिका खत्म हो सकती है क्योंकि न्यूजीलैंड दे प्रधानमंत्री दे वल्लों बयान आया कि उह न्यूजीलैंड नूं पूर्ण गणराज बनाउण दा समर्थन करते हैं। इस तो पहला भी बारबाडोस नाम के देश के दे वलों 2021 दे विच खुद नूं गणराज का ऐलान कर दिता गया सी कि अज तो बाद बारबाडोस एक संपूर्ण आजाद देश है, पूर्ण आजाद देश है, गणराज है। इस दे नाल नाल जमाइका दे वलों भी पिछले साल आजादी लैण की गल कही गई सी कि असी भी पूर्ण आजादी लैण दे लई यतनशील हाँ। आस्ट्रेलिया ने भी अपने नोटां दे उत्तों ब्रिटिश बादशाह की फोटो हटाउण दा फैसला कीता सी, पर आस्ट्रेलिया दे सिक्कियां दे उत्ते ब्रिटिश बादशाह की फोटो सी पर नोटां दे उत्तों हटा दित्ती गई सी। तां इस तरह के लगातार आ रहे फैसलियां दे नाल नाल हुण जिहड़ा नवां बयान आया न्यूजीलैंड दे प्रधानमंत्री क्रिस हिपस्किन दा, उस दे नाल नाल किंग चार्लस दीआं मुश्किलां वध सकदीआं ने क्योंकि आने वाले दिनों दे विच हो सकदा है कि न्यूजीलैंड खुद नूं गणराज ऐलान दवे, पूर्ण आजादी की गल करे न्यूजीलैंड, जिस करके किंग चार्लस दीआं चुनौतियां दे विच वाधा हो सकदा है। इस अज दीआं मुख ते चोणवीआं खबरां तुसीं देखदे रहो PBC। मैनूं अमदीप सिंह नूं दिओ इजाजत, अगली वार फिर तो खबरां दे बुलेटिन नूं लै के तुहाडे नाल रूबरू होवांगे। तद तक दे लई धन्नवाद। वाहिगुरू जी का खालसा, वाहिगुरू जी की फतेह।